हाँ जी, सत श्री अकाल दोस्तों। ਆਪਾਂ ਅੱਜ ਇੱਕ ਇਹ ਆਪਣੇ ਕੋਲ ਇੱਕ ਫਲਾਵਰ ਪੌਟ ਜਿਹਾ ਹੈਗਾ, ਇਹਨੂੰ ਆਪਾਂ ਡੈਕੋਰੇਟ ਕਰ ਰਹੇ ਹਾਂ। ਤੇ ਕਿਉਂਕਿ ਇਹ ਕਿਸੇ ਨੂੰ ਮੈਂ ਆਪਣਾ ਗਿਫਟ ਕਰਨਾ, ਮੇਰਾ ਇੱਕ ਫਰੈਂਡ ਹੈ ਤੇ ਉਹਨਾਂ ਦਾ ਕੈਫੇਟੇਰੀਆ ਹੈ, ਉਹਦੇ ਲਈ ਆਪਾਂ ਇਹ ਬਣਾ ਰਹੇ ਹਾਂ ਇਹਨੂੰ ਡੈਕੋਰੇਟ ਕਰਕੇ। ਤੇ ਉਹਦੇ ਲਈ मैं पहला रफ स्कैच जो कुछ बनाया तो देखते हैं विचों कुछ बनावांगे आप साइड्स से फ्रंट दे। तो वो जो आपको चाहिए मैं तो ज़्यादा रफ स्कैच बनाया है, मैं यूज़ कर रहा। आप पेन की मदद नाल यूज़ करांगे, कार्बन पेपर ना इत्ते कॉपी करांगा मैं। तो शुरू करते हैं। ਆਪਾਂ ਦੋਨੋਂ ਪਾਸੇ ਇਹਨੂੰ ਜਦੋਂ ਇਹ ਵਾਲੀ ਸਾਈਡ ਔਰ ਇਹ ਵਾਲੀ ਸਾਈਡ ਮੈਂ ਪੇਂਟ ਕਰ ਰਿਹਾ ਵਾਈਟ ਬੈਕਗਰਾਉਂਡ, ਕਿਉਂਕਿ ਵਾਈਟ ਦੇ ਉੱਤੇ ਫਿਰ ਜਿਹੜਾ ਆਪਣਾ ਆਪਾਂ ਰੰਗ ਦੂਸਰਾ ਕਰਨਾ ਹੈ ਉਹ ਜਿਹੜਾ ਅੱਛਾ ਗੈਟਅਪ ਆ ਜਾਂਦਾ। ਤੇ ਆਪਾਂ ਇਹਨੂੰ ਵਾਈਟ ਪੇਂਟ ਕਰਕੇ ਸੁੱਕਣ ਦਾਂਗੇ। कलर जो मैं यूज़ कर रहा है वाइट एक्रेलिक कलर यूज़ कर रहे हैं। इनू अच्छी तरह सुकन देंगे, फिर इहदे ड्रॉ करांगे। ये साढ़े दोनों पासे जो साइड्स है अपनिया पेंट हो गई हैं। तो एक पासे आप डिज़ाइन बनावांगे, ठीक है जी। तो आप दूसरी साइड ते वाला डिज़ाइन बनावांगे। तो फिलहाल इनू सुकन दिंदे आ, तो उसदे बाद आप इन्हां ते ड्रॉ करके बनावांगे। ਇਹ ਆਪਾਂ ਹੁਣ ਇੱਥੇ ਜਿਹੜਾ ਹੈਗਾ ਆ ਇਹ ਫਲਾਵਰ ਟ੍ਰੇਸ ਕਰ ਲੈਂਦੇ ਆ। ਇਹ ਟ੍ਰੇਸ ਕਰਕੇ ਆਪਾਂ ਇਹਦੇ ਉੱਤੇ ਫਿਰ ਪਹਿਲਾਂ ਮੈਂ ਸੋਚ ਰਿਹਾ ਸੀ ਸਕੈਚ ਪੈਨ ਨਾਲ, ਜਦੋਂ ਮੈਂ ਤੁਹਾਨੂੰ ਦਿਖਾਇਆ ਸੀਗਾ ਕੀ ਕਰਾਂਗਾ, ਹੁਣ ਮਾਈਂਡ 'ਚ ਆਇਆ ਕਿ ਥੋੜ੍ਹਾ ਜਿਹਾ ਕਲਰਫੁਲ ਬਣਾਉਂਦੇ ਆ। ਤੇ ਆਪਾਂ ਇੱਥੇ ਕਲਰ ਕਰਾਂਗੇ, ਜਿਹੜੇ जिन्ना इनू फ्लावर्स वगैरह कलर करने की कोशिश करांगे।
ਆਪਾਂ ਹੁਣ ਦੂਸਰੇ ਸਾਈਡ ਤੇ ਆਹ ਵਾਲਾ ਡਿਜ਼ਾਈਨ ਬਣਾ ਰਹੇ ਹਾਂ ਤੇ ਪਹਿਲਾਂ ਆਪਾਂ ਆਊਟਲਾਈਨਿੰਗ ਕਰ ਲੈਂਦੇ ਹਾਂ ਤੇ ਉਹਦੇ ਬਾਅਦ ਫਿਰ ਇਹਨੂੰ ਫਾਈਨਲ ਬਣਾਵਾਂਗੇ। ਇਹ ਆਪਣਾ ਸਾਰਾ ਆਪਾਂ ਜੋ ਚ ਡਿਜ਼ਾਈਨਸ ਬਣਾਉਣੇ ਸੀਗੇ ਆਪਾਂ ਬਣਾ ਲਿਆ ਆ ਤੇ ਹੁਣ ਆਪਾਂ ਇਹਨਾਂ ਨੂੰ ਸਪਰੇ ਮੈਂ ਕਰ ਰਿਹਾ ਤੇ ਕਲੀਅਰ ਵਾਰਨਿਸ਼ ਸਪਰੇ ਕਰ ਰਿਹਾ ਮੈਂ ਤੇ स्प्रे करना एक तक ये शाइन आ जाएगी और दूजा जो डस्ट वगैरह पेगी क्लीयर करन साफ करन च ईजी हो जाता है क्योंकि रेस्टोरेंट के अंदर रहना है इन्हें ते ऑयल वगैरह आ जाता है तो ईजी टू क्लीन है। ਹੁਣ ਇਹਨੂੰ ਆਪਾਂ ਥੋੜੀ ਦੇਰ ਸੁੱਕਣ ਲੈਣ ਦਿੰਦੇ ਆ। ਵੈਰੀ ਨਾਈਸ ਸ਼ਾਈਨਿੰਗ ਆ ਗਈ ਹੈ। ਇਹ ਦੇਖੋ ਜੀ ਫਸਟ ਕਲਾਸ ਹੋ ਗਿਆ। ਆਪਾਂ ਚੱਲੇ ਆ ਜਿਹੜਾ ਆਪਾਂ ਬਣਾਇਆ ਸੀ ਗਿਫਟ ਆਪਣੇ ਫਰੈਂਡ ਲਈ ਦੇਣ ਲਈ ਸਾਡੀ ਆੜੀ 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 ਅਭੀ ਪਿੱਛੇ ਤੱਕ ਜਾਣਾ। Hello, Fudgy. How are you?
Most probably you like it. Did you like train him? Oh, that's awesome. Oh my god. ਹਾਂਜੀ ਜਿੱਦਾਂ ਆਪਾਂ ਦੱਸਿਆ ਸੀਗਾ ਤੁਹਾਨੂੰ ਆਪਾਂ ਰੈਸਟੋਰੈਂਟ 'ਚ ਆਏ ਹਾਂ ਤੇ ਆਪਣੇ 버ਗਰਸ ਤਿਆਰ ਹੋ ਰਿਹਾ ਇਹ ਜੀ ਰੈਸਟੋਰੈਂਟ ਜਿਹੜਾ ਆਪਾਂ ਬਣਾਇਆ ਸੀਗਾ ਉਹਦਾ ਰੈਸਟੋਰੈਂਟ ਹੈ ਵੈਰੀ ਨਾਈਸ ਫੂਡ ਤੁਸੀਂ ਜ਼ਰੂਰ ਆਓ ਇੱਥੇ ਇੱਕ ਵਾਰੀ 111 ਚਰਚ ਸਟਰੀਟ ਹੌਥੋਰਨ ਮੈਲਬਰਨ